ए दुनिया, ए दुनिया पित्तल दी, ए दुनिया पित्तल दी, हबेबी डाल में सोने दी, हबेबी डाल में सोने दी, हबेबी डाल में सोने दी, हबेबी हाय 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 हाय, हुन मैं कित्थे रह गई बेबी डाल सोने दी, हाय रह गए मेरे गोडे, टर टर करके आवाजा आउंदियां ने, कितने निकम आउंदे पुराने देसी घ्यो खांदे पुरानियां खुराकां। हाय पाए पुत, सारियां नू सत श्री अकाल, मैनू ते तुहानू सारियां नू मैनू पछाण दई हो, मैं अपनी तुहाडी गुलाबो दी दादी। और तुहानू पता है क्या होया, भी साडी गुलाबो दी सेहत दा ना पता ही नहीं चलदा, केड़े वेले कुड़ियां ढिड्डी पीना पा के, हाय दादी मेरा ढिड दुखदा, हाय दादी मेरा सिर दुखदा, मैं क्या बैठी रह, तू घर दे अंदर मर, मैं जानी अज तेरा प्रोग्राम करने नू। और गल पुत क्या है, घर दे विच ना लीड़े बाले सारे पाटे होए ते, आ गुलाब दी झग्गी आ इत्थे ते कह रही थी कित्थे दे, इधर दी कहिंदी इधर दी पाट गई इह, हाय ओ लब्बा, आ आ भी फुल्लां वाली नवीं लै के दित्ती सी 350 रुपये दी, आ भी फट गई। मेरी गल सुनो, असीं पुराने बजुर्ग जिहड़े हुंदे सी, पुरानियां जिहड़ियां तीवियां हुंदियां सी घरां दे विच, सारे काम आपे नबेड़दियां हुंदियां सी, अज कल वालियां दा ते हाल वेख लो, ओह घर दे विच बढ़दे सर, इह राती सारा रात मोबाइल दे उत्ते, वट्सएप दे उत्ते, गूगल दे उत्ते लगियां रहनगियां, सवेरे उठदे सर हमके तो पेट में क्या हो रहा है, पेट में दर्द हो रहा है, हैं कहने पहला फोन आया बबलू, चल मैं गल कर ला पहला जरा इन्हां नाल। हैलो हेलो, सत श्री अकाल पुत, धी कौन है? गिल। आहा गिल रानी, तू कित्थे चल जानी है? मैं तो सामने बैठी हूं, तू ही चली जानी है चुप करके, मेरी गल के लभदी नहीं ते, तू तो पाल दे फिरने आ, तेरी आवाज तो मैनू तो जवान जी ओ लगदी है, मैनू एक गल दस जिहड़ी पुरानियां बारे ते तेनू पता ही होना, ऊ तो मेरी तेरी हैगी मेनू 60 क बारे तो होनी है, 60 क साल। झाड़ू पोचा लीपा पोथी सारा कुछ कर दिया सी, फिर भी नहीं कहिंदियां कि साडे पीड़ हुंदी आ इत्थे कदे इत्थे, अज कल दी ए पनीरी नू क्या हो गया है, फूड खानी है हल्के फुल्के फैशनेबल कर दिया ने, फिर कुड़ियां सोल बन जांदिया ने, मावां पकाउण खोण छोटे लाए ना बच्चा नु वल नहीं सिखाउंदिया है ना, ये थोड़ी स्टॉक हो जांदा आपे काम करनगिया, ये अजकल वालिया दे बड़ी छेती हो जांदा, ये हेडेक हो रहा है, मम्मी जी मेरे से काम नहीं होता, मेरे तो स्टमक में दर्द हो रहा है, इदा ही कर दिया ना और की, मैं तेनू तो गोडे ठीक कर देनी हुणे, दवाई देनी आ होर की आ, ਸਾਡੀ ਤਾਂ ਸੱਸ ਨਾਲੇ ਸੱਟ ਪਰਾ, ਇਹਨਾਂ ਨੂੰ ਕੀ ਕਰਨਾ ਆਪਾਂ, ਛੋਟੇ ਕਰਕੇ ਸੀ ਸੂ ਕੇ ਨਵੇਂ ਸਵਾ ਲਾਂਗੇ, ਲੈ ਮੈਂ ਗੱਲ ਕਰਦੀ ਕਿਤੇ ਨਵੇਂ, ਮੈਂ ਤਾਂ ਨਵੇਂ ਨੀ ਬੁਟੀਕਾਂ ਪਰ ਜਾਣ ਦਿੰਦੀ, ਆ ਵੇਖ ਸੋਨਾ ਗੁਲਾਬੋ ਨੂੰ ਨਵਾਂ ਸੂਟ ਲੈ ਕੇ ਦਿੱਤਾ ਚਰਨੇ ਨੇ, ਆ ਦੇਖ ਹਰੇ ਤੇ ਗੁਲਾਬੀ ਰੰਗ ਦਾ ਸੂਟ ਆ, ਵਿੱਚ ਗੁਲਾਬੀ ਚੁੰਨੀ ਆ, ਕੀ ਕਰਨ ਲੱਗੀ ਫਿਰ, ਨਵਾਂ ਤਾਂ ਹੈ, ਆ ਨਵਾਂ ਮੈਂ ਘਰੇ ਸਿਉਂਗੀ, ਮੈਂ ਨੀ ਬੁਟੀਕਾਂ ਪਰ ਭੇਜਦੀ, ਪਤਾ ਕਿੱਡੀ ਮਹਿੰਗੀ ਸਿਲਾਈ ਆ ਇੱਥੇ ਬੁਟੀਕਾਂ ਦੀ, ਸਿੰਪਲ ਸੂਟ ਦੇ ਕਹਿੰਦੇ 350 ਰੁਪਈਏ, ਕਿਤੇ ਸੌਖੇ ਆਉਂਦੇ 350, ਸੱਚੀ ਗੱਲ 350 ਲੈਂਦੇ, ਨਾਲੇ ਲੋਨ ਲੋਨ ਦੇ ਪੈਸੇ ਵੱਖਰੇ ਲੈਂਦੇ ਨੇ, ਹਾਂ ਹੋਰ ਕੀ, ਲੈ ਲਾਈਨਿੰਗ ਲਵਾ ਕੇ ਤੇ ਬਾਹਲਾ ਹੀ ਔਖਾ ਕਰ ਦਿੰਦੇ, ਏਡਾ ਮਹਿੰਗਾ ਕਹਿਣ ਦੀ ਹੱਦ ਹੀ ਕੋਈ ਨੀ, ਪਰ ਮੈਨੂੰ ਇੱਕ ਗੱਲ ਦੱਸ, ਬਹੁਤ ਮਹਿੰਗਾਈ, ਹਾਂ ਗਿੱਲ ਧੀਏ ਮੈਨੂੰ ਸਵਾਣੇ ਹੀ ਪੈਂਦੇ ਨੇ, ਪੈਸੇ ਬਹੁਤ ਲੈਂਦੇ ਆ ਟੇਲਰ, ਆ ਸਵਾਣੇ ਪੈਂਦੇ, ਪਰ ਗਿੱਲ ਧੀਏ ਪਹਿਲਾਂ ਵਾਲੇ ਜ਼ਮਾਨੇ 'ਚ ਚੰਗਾ ਨਹੀਂ ਤਾਂ, ਘਰ ਦੇ ਵਿੱਚ ਹੀ ਕਿੰਨਾ ਖਰਚਾ ਬਚਾ ਲੈਂਦੀਆਂ ਸੀਗੀਆਂ ਜਨਾਨੀਆਂ, ਅੱਜ ਕੱਲ੍ਹ ਬਹੁਤ ਕੇ ਬਹੁਤ, ਹੁਣ ਤਾਂ ਕੁੜੀਆਂ ਖਰਚਾ ਹੀ ਬਹੁਤ ਪੁੱਤਰ ਕਰਦੀਆਂ ਨੇ, ਨਾ ਸੁਣ ਲੈ, ਐ ਸੁਣ ਲੈ, ਇਹ ਗੁਲਾਬ ਦੀ ਬੀਬੀ, ਆ ਦੇਖ ਗੁਲਾਬ ਦੀ ਮਾਂ ਨੂੰ ਵੀ ਸਮਝਾ ਦੇ, ਇਹ ਵੀ ਬੁਟੀਕਾਂ ਪਰ ਜਾਂਦੀ, ਇੱਕ ਹੋਰ ਗੱਲ ਦੱਸਾਂ ਗਿੱਲ, ਆਹ ਵੇਖ ਇਹਦੀ ਬੇਬੇ ਨੇ ਮੈਨੂੰ ਸੂਟ ਭੇਜਿਆ ਜਿੱਦਾਂ ਦਾਦਾ ਇਹਨਾਂ ਦਾ ਮਰ ਗਿਆ ਹੁੰਦਾ, ਚਿੱਟੇ ਰੰਗ ਦਾ ਸੂਟ ਭੇਜਤਾ, ਮੈਂ ਨਹੀਂ ਸਵਾਉਣਾ, ਮੈਨੂੰ ਗੁਲਾਬੀ ਰੰਗ ਦਾ ਚਾਹੀਦਾ ਆ, ਸੁੱਟ ਦੇ ਆਪੇ ਮੋੜਦੇ ਨੇ ਪਿੱਛੇ ਆਪੇ ਦੇ ਕੇ, ਨਾ ਉਹ ਤਾਂ ਸੁਣ ਲੈ, ਰੰਗ ਪਿੰਕ ਕਲਰ ਦਾ ਰੰਗ ਕਰਾ ਲੂੰ ਮੈਂ, ਤਾਂ ਐਡਾ ਮਾੜਾ ਵੀ ਨਹੀਂ, ਚੰਗਾ ਗਿੱਲ ਪੁੱਤ ਮੈਨੂੰ ਕਿਸੇ ਹੋਰ ਦਾ ਵੀ ਫੋਨ ਆਇਆ, ਹੈਲੋ, ਦਾਦਾ ਮਰ ਗਿਆ ਹੁੰਦਾ, ਕੌਣ ਮਰ ਗਿਆ, ਦਾਦਾ ਨਹੀਂ ਮਰਿਆ, ਹਲੇ ਨਹੀਂ ਮਰਿਆ ਵੇ,
ਚਿੱਟਾ ਸੂਟ ਭੇਜਿਆ ਮੈਨੂੰ ਦਾਦਾ ਗੁਲਾਬ ਦੀ ਨਾਨੀ ਨੇ। ਹਾਏ ਆਵਾਜ਼ ਨੀ ਆਉਂਦੀ ਬਬਲੂ, ਆਵਾਜ਼ ਚੱਲ ਗਈ। ਓਏ ਆਵਾਜ਼ ਦਾ ਕੋਈ ਕਰ। ਹੈ ਪੁੱਤ, ਹੈਲੋ, ਕੌਣ ਬੋਲਦਾ, ਕਿੱਥੋਂ ਬੋਲਦੇ? ਮੈਂ ਸਰਜੀਤ ਕੌਰ ਬੋਲਦੀ ਆ, ਨਿਊਯਾਰਕ ਤੋਂ। ਤੈਨੂੰ ਚਿੱਟਾ ਸੂਟ ਕਾਹਤੋਂ ਭੇਜਿਆ? ਇਹ ਐਦਾਂ ਗੁਲਾਬੋ ਦੀ ਨਾਨੀ ਜਿਹੜੀ ਆ ਨਾ, ਮੇਰੇ ਤੋਂ ਲੱਗਦੀ ਬਹੁਤ ਆ, ਬਹੁਤ ਲੱਗਦੀ। ਕਿਉਂ ਲੱਗਦੀ ਤੈਨੂੰ? ਆ ਪਤਾ ਨਹੀਂ, ਬਿੰਦੀ ਸੁਰਖੀ ਲਾਈ ਤੇ ਨਾ ਦਾਦਾ ਦੇ ਜੁੰਦਾ ਹੋਣਾ, ਤੈਨੂੰ ਚਿੱਟਾ ਸੂਟ ਭੇਜਦਾ। ਹੋਰ ਕੀ, ਕੋਈ ਗੱਲ ਨਹੀਂ, ਜੇ ਉਹ ਚੰਟ ਚਲਾਕ ਹੈਗੀ ਤੇ ਮੈਂ ਕਿਹੜਾ ਘੱਟਦੀ ਆ। ਮੈਂ ਇਹਨੂੰ ਗੁਲਾਬੀ ਰੰਗ ਦਾ ਸੂਟ ਕਰਾ ਲਾ ਨਾ। ਹਾਂ, ਇੱਥੇ ਹੈਗਾ ਸ਼ਰਮਾ ਸਾਡੇ ਰੰਗ ਦਾ ਹੁੰਦਾ ਆ, ਮੈਂ ਉਹ ਕੋਲ ਭੇਜ ਦਿੰਦੀ। ਵਾਹ, ਤਰੀਕਾ ਹੁੰਦਾ ਆ। ਤੇ ਮੇਰੀ ਗੱਲ ਸੁਣੀ, ਅੱਜ ਕੱਲ ਤੇ ਜਿਵੇਂ ਮੈਂ ਵਿਆਹੇ ਵਰੇ ਹੈਗੇ ਆ, ਤੁਸੀਂ ਤਾਂ ਘਰੇ ਕੰਮ ਕਰ ਲੈਂਦੇ ਹੁੰਦੇ, ਕੋਈ ਨੂੰਹ ਵਗੈਰਾ ਵੀ ਹੈਗੀ ਆ ਕਦੇ? ਹਾਂ, ਤੂੰ ਨਾ ਪਾਵੀ ਕਿਆ ਮੈਂ? ਓਹੋ, ਆ ਸੂਟ ਦੀ ਗੱਲ ਛੱਡ ਦੋ, ਟੀਵੀ ਦੀ ਆਵਾਜ਼ ਨੂੰ ਪਹਿਲਾਂ ਬੰਦ ਕਰ ਦੇ। ਮੇਰੇ ਰਾਣੀ ਤੀ ਆ, ਮੇਰੇ ਲਾਡੋ। ਅੱਛਾ, ਠੀਕ ਏ ਮਾਤਾ, ਠੀਕ ਏ। ਹਾਂ, ਹੋਰ ਛਾ ਨਾ ਹੋ ਗਿਆ ਬੰਦ? ਹੋ ਗਈ। ਹਾਂ, ਤੇ ਘਰ ਦੇ ਵਿੱਚ ਆਪਣਾ ਇਹ ਜਿਹੜੇ ਲੀੜੇ ਵਗੈਰਾ ਹੁੰਦੇ ਨੇ, ਬਾਹਰਲੇ ਮੁਲਕਾਂ 'ਚ ਤਾਂ ਬਾਹਲਾ ਔਖਾ ਹੁੰਦਾ ਹੋਣਾ, ਦਰਜੀ ਤਾਂ ਨਹੀਂ ਬੈਠੇ ਹੁੰਦੇ ਹੋਣੇ ਇੱਥੇ ਵਾਂਗੂ? ਨਹੀਂ, ਇੱਥੇ ਪੰਜਾਬਣਾ ਇੰਡੀਆ ਤੋਂ ਆਣ ਕੇ ਆ, ਤੇ ਬਾਹਰੋਂ ਆਉਂਦੀਆਂ ਨੇ ਜਨਾਨੀਆਂ ਸਿੱਖ ਕੇ, ਤੇ ਕੱਪੜੇ ਵਾਲੀ ਦੁਕਾਨ ਤੇ ਆਪਣੀ ਸਿੱਖਣ ਵਾਲੀ ਜਨਾਨੀ ਰੱਖ ਲੈਂਦੀਆਂ ਨੇ ਛੋਟੇ ਵੱਡੇ ਘਰ ਨੂੰ। ਇਹ ਤਾਂ ਬਹੁਤ ਚੰਗੀ ਗੱਲ ਆ ਵੈਸੇ, ਪਰ ਇਹ ਇੱਥੇ ਤਾਂ ਡਾਲਿਆਂ 'ਚ ਪੈਸੇ ਲੈਂਦੇ, ਕਿੰਨੇ ਕੁ ਡਾਲੇ ਦਾ ਹੋ ਜਾਂਦਾ ਇੱਕ ਜੇ ਸੂਟ ਸਮਾਉਣਾ ਹੋਵੇ ਤੇ? ਬਦਲ ਕੇ ₹2,000 ਰੁਪਏ ਦਾ ਲੋਨ ਲਾ ਕੇ ਸੂਟ। ਤੈਨੂੰ ਟੇਕ ਨਾ ਹੋ ਜਾਏ, ਤੂੰ ਆ ਜਾ ਅਮਰੀਕਾ, ਬਹੁਤ ਪੈਸੇ ਹੋਣਗੇ ਤੈਨੂੰ ਡਾਲਰਾਂ 'ਚ। ਚੰਗਾ ਪੁੱਤ, ਤੂੰ ਤਾਂ ਮੈਨੂੰ ਟੈਕ ਹੀ ਕਰਾਏਂਗੀ, ਤੂੰ ਤਾਂ ਫੋਨ ਹੀ ਕੱਟ। ਹਾਏ ਵੇ, ਕਹਿੰਦੀ ਰੁਪਏ ਦੇ $25 ਦਾ ਅਗਲਾ ਫੋਨ। ਹੈਲੋ, ਹੈਲੋ, ਹੈ ਪੁੱਤ, ਕੌਣ? ਮੈਂ ਸੁਰਜੀਤ ਕੌਰ। ਹਾਂ ਸੁਰਜੀਤ, ਕਿਆ ਹਾਲ ਹੈ ਤੇਰਾ? ਬਾਲਾ ਹੀ ਸੁਣ ਹਾਲ, ਤੂੰ ਤਾਂ ਐਵੇਂ ਸਾਹ ਜਿਹਾ ਚੜਾਈ ਜਾਂਦੀ ਆ ਇੰਨੇ ਪੈਸੇ ਸੁਣ ਸੁਣ ਕੇ। ਲੈ ਲੈ, $25 ਦਾ ਕਹਿੰਦੇ ਸੂਟ ਸਵਾਈ ਦੇ ਲੈ ਲੈਂਦੇ ਆ ਇੱਥੇ $25 ਦਾ। ਪਤਾ ਕਿੰਨਾ ਸੋਹਣਾ ਸੂਟ ਆਉਂਦਾ ਪੰਜਾਬ 'ਚ? ਪੰਜਾਬ 'ਚ ਹੀ ਆਉਂਦਾ, ਫਿਰ ਇੱਥੇ ਤਾਂ ਨਹੀਂ ਨਾ ਆਉਂਦਾ, ਇੱਥੇ ਫਿਰ ਉਹਦੀ ਕੀਮਤ ਵੀ ਓਨੀ ਹੀ ਆ। ਮੈਂ ਵੀ ਫਿਰ ਆ ਜਾਵਾਂ ਉੱਥੇ, ਮੈਨੂੰ ਵੀ, ਮੈਂ ਵੀ ਦੇਖ ਲਊਂਗੀ। ਮੈਂ ਵੀ ਕਿਤੇ ਆ ਜਾ, ਸਾਡੇ ਕੋਲ ਆ ਜਾ। ਹਾਂ, ਕੈਨੇਡਾ ਤੁਹਾਡਾ ਕਿ ਅਮਰੀਕਾ? ਅਸੀਂ ਅਮਰੀਕਾ। ਹਾਂ ਅਮਰੀਕਾ, ਅਮਰੀਕਾ ਮਾਂ ਵੀ ਐਦਾਂ ਹੀ ਹੁੰਦੇ, ਸਾਡੇ ਵਰਗੀ ਮੇਰੇ ਵਰਗੀਆਂ ਹੁੰਦੀਆਂ ਨੇ ਤੇ ਹੋਰ ਤੇਰੇ ਵਰਗੀਆਂ ਹੀ ਹੁੰਦੀਆਂ। ਅਸੀਂ ਤੇਰੇ ਵਰਗੀਆਂ ਹੀ ਭੈਣਾਂ, ਤਾਂ ਹੀ ਆਪਾਂ ਗੱਲਾਂ ਬਾਤਾਂ ਕਰ ਲੈਂਦੀਆਂ। ਆ ਮੈਂ ਇੱਕ ਗੱਲ ਹੋਰ ਦੱਸਦਾ, ਅੱਜ ਕੱਲ੍ਹ ਤਾਂ ਸਾਡਾ ਪ੍ਰੋਗਰਾਮ ਵੈਸੇ ਕੈਨੇਡਾ ਵੀ ਜਾਂਦਾ ਸ਼ਨੀਚਰਵਾਰ ਨੂੰ, ਕੈਨੇਡਾ ਵੀ ਦੇਖਦੇ ਸਾਰੇ ਗੁਲਾਬੋ ਨੂੰ। ਤੇ ਹੋਰ ਸਾਰੇ ਦੇਖਦੇ ਆ, ਬੜੇ ਖੁਸ਼ ਹੋ ਜਾਂਦੇ ਤੈਨੂੰ ਦੇਖ ਕੇ ਜਦੋਂ ਤੂੰ ਪੁਰਾਣੀਆਂ ਯਾਦਾਂ ਲੈ ਕੇ ਆਉਂਦੀ। ਮੈਂ ਤਾਂ ਕਹਿੰਦੀ ਆ, ਦੇਖ ਸਾਡੇ ਕੱਲ ਤਾਂ ਪੁਰਾਣੀ ਆਹ ਮਸ਼ੀਨ ਰੱਖੀ ਆ, ਆਹ ਦਾਜ ਵਾਲੀ ਮਸ਼ੀਨ ਆ, ਆਹ ਇੰਨਾ ਸੋਹਣਾ, ਇਹਦੇ 'ਚ ਆਪਾਂ ਤੇਲ ਪਾਈਦਾ, ਮਸ਼ੀਨ ਐ ਚੱਲੀ ਜਾਂਦੀ ਆ, ਐ ਮਲਾਈ। ਇੰਡੀਆ ਦਾ ਜਿਹੜਾ ਘਰ ਦਾ ਕੰਮ ਹੁੰਦਾ ਸੀ ਉਹਨੂੰ ਨਹੀਂ ਗਿਣਦੀਆਂ ਹੁੰਦੀਆਂ ਸੀ, ਵੀ ਉਹ ਤਾਂ ਕੁੱਡਰ ਤੋਂ ਕੁੱਡਰ ਨੇ ਵੀ ਰੋਟੀ ਪਕਾ ਕੇ ਖਾ ਕੇ ਪੈ ਜਾਣਾ ਤੇ ਨਾਲ ਕੋਈ ਨਾ ਕੋਈ ਕੰਮ ਕਰਨਾ ਪੈਂਦਾ। ਆਹੋ ਆਹੋ, ਉੱਥੇ ਤਾਂ ਲੈ ਅੱਜ ਕੱਲ ਵਾਲੀਆਂ ਦਾ ਤੇ ਕੁੜੀਆਂ ਦਾ, ਮੈਂ ਕਹਿੰਦੀ ਹਾਲ ਹੀ ਮਾੜਾ ਆ, ਅਗਲਾ ਬੋਦੀ ਮਾਂ ਕਿਹਦਾ ਕੱਠਿਆ, ਕਿਸੇ ਨੇ ਤਾਣੀ ਕੋਈ ਦਰੀ ਚ ਬਣ ਲਈ, ਕਿਸੇ ਨੇ ਚਰਖਾ ਡਾਹ ਲਿਆ, ਕਿਸੇ ਨੇ ਕੁਛ ਕਰ ਲਿਆ, ਹੋਰ ਕੀ, ਨਾਲੇ ਰੋਟੀ ਕਰ ਲਈ। ਹੱਥ ਦਾ ਬੁਣਿਆ ਮੰਜਾ ਆ ਮੇਰਾ ਵੀ ਇਹ, ਆਹ ਤਾਂ ਸੋਹਣਾ ਤੇਰਾ ਮੰਜਾ, ਬਹੁਤ ਸੋਹਣਾ। ਅੱਗ ਜਿਹੜੀ ਗੁਲਾਬ ਦੀ ਮਾਂ ਆ ਨਾ, ਵੀ ਕੋਈ ਕੱਟਦੀ ਨਹੀਂ ਹੈਗੀ, ਆ ਤਾਂ ਵੀ ਬਹੁਤ ਔਖਾ। ਸਵੇਰੇ ਉੱਠਦੇ ਸਰ ਮੈਂ ਜੇ ਕਹੂੰਗੀ ਨਾ, ਪੁੱਤ ਗੋੜਾ ਲਈ ਚਾਹ ਬਣਾ ਦੇ, ਆ ਬੀਬੀ ਮੇਰੇ ਨਾ ਇੱਥੇ ਦਰਦ ਹੁੰਦਾ, ਮੈਂ ਕੱਲ ਨਾ ਬਾਹਲਾ ਭਾਰਾ ਕੰਮ ਕੀਤਾ ਸੀ, ਹੋਰ ਕੋਈ ਇੱਥੇ ਕਰ ਲਿਆ ਉਹਨੇ ਬਾਹਲਾ ਭਾਰਾ ਕੰਮ, ਪਤਾ ਨਹੀਂ ਅੱਜ ਤੱਕ ਘੜਾ ਜਿਹਾ ਚੁੱਕ ਕੇ ਤੇ ਮਸਾਂ ਕਿਤੇ ਟਿਊਬਵੈਲ ਤੋਂ ਪਾਣੀ ਲੈ ਕੇ ਆਈ ਸੀ। ਮੈਨੂੰ ਤਾਂ ਬਹੁਤ ਗੁੱਸਾ ਚੜਦਾ। ਨਹੀਂ, ਮੇਰੀ ਨੂੰਹ ਤਾਂ ਠੀਕ ਆ, ਹੁਣ ਤਾਂ ਫਿਰ ਇਹਨਾਂ ਨੇ ਵੀ ਕੀ ਕਰਨਾ, 8-8 ਘੰਟੇ ਬਾਹਰ ਕੰਮ ਕਰਕੇ ਆ ਕੇ ਫਿਰ ਜਵਾਕਾਂ ਨੂੰ ਵੀ ਸਾਂਭਣਾ ਹੁੰਦਾ ਬੱਚਿਆਂ ਨੂੰ। ਚਲੋ, ਤੁਹਾਡੀਆਂ ਤੇ 8-8 ਘੰਟੇ ਬਾਹਰ ਕੰਮ ਕਰਦੀ, ਗੁਲਾਬੋ ਦੀ ਮਾਂ ਕੀ ਕਰਦੀ, ਕੱਖ ਵੀ ਨਹੀਂ ਕਰਦੀ, ਡੱਕਾ ਵੀ ਨਹੀਂ ਤੋੜਦੀ। ਤੇ ਮੈਂ ਵੀ ਨਹੀਂ ਕਰਦੀ, ਮੈਂ ਵੀ ਘਰੇ ਆ ਵਿਹਲੀ, ਬਾਹਰ ਜਾਂਦੀ, ਮੈਂ ਆਪ ਘਰੇ ਵਿਹਲੀ ਆ। ਹਾਏ ਹਾਏ ਹਾਏ, ਚੰਗਾ ਭੈਣੇ, ਫਿਰ ਅਗਲੀ ਹੈ ਨੀ ਵਿਹਲੀ ਜਿਹਦਾ ਫੋਨ ਆਇਆ, ਵੇਖਾਂ ਵਾਲਾ ਕੌਣ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਦਾਦੀ ਜੀ। ਸਤਿ ਸ਼੍ਰੀ ਅਕਾਲ ਧੀਏ, ਕੌਣ ਬੋਲਦਾ ਰਾਣੀ?
ਤੁਸੀਂ ਪਛਾਣਿਆ ਨੀ ਗੁਰਚਰਨ ਬੋਲਦੀ? ਓ ਹਾਂ ਗੁਰਚਰਨ, ਕਿਆ ਹਾਲ ਹੈ ਚਰਨੋ ਤੇਰਾ? ਮੇਰਾ ਠੀਕ ਹੈ ਜੀ। ਤੇ ਅੱਜ ਗੁਲਾਬੋ ਕਿੱਧਰ ਭੇਜਤੀ? ਗੁਲਾਬੋ ਦੇ ਢਿੱਡ ਮਾ ਪੀੜ ਹੁੰਦੀ ਸੀ, ਕੱਲ ਕਿਆ ਹੋਇਆ ਅੱਖਾਂ ਚ ਵੀ ਦਰਦ ਹੁੰਦੀ ਸੀ। ਆ ਨੀ ਹੁੰਦਾ ਸੀ ਆਪਾਂ ਗੂਗਲ ਗੂਗਲ www.google.com 24 ਘੰਟੇ ਦੇ ਉੱਤੇ। ਆਹੋ ਪਤਾ ਨਹੀਂ ਤੁਹਾਨੂੰ ਵੀ www google ਦਾਦੀ ਜੀ ਆਉਂਦਾ? ਲੈ ਹੋਰ ਕਿਤੇ, ਮੈਂ 8ਵੀਂ ਪੜ੍ਹੀ ਆ। ਅੱਛਾ ਉਦੋਂ ਗੂਗਲ ਹੁੰਦੀ ਸੀ ਜਾਂ ਤੁਸੀਂ ਪੜ੍ਹਦੇ ਹੁੰਦੇ ਸੀ? ਨਹੀਂ ਨਹੀਂ ਉਦੋਂ ਨਹੀਂ ਤੇ ਹੁੰਦੀ, ਪਰ ਉਦੋਂ ਦੀਆਂ ਪੜ੍ਹਾਈਆਂ ਕੀਤੀਆਂ ਕੰਮ ਤੇ ਆਉਂਦੀਆਂ ਨਾ। ਇਹ ਤੋਂ ਲੈ ਕੇ ਜੈਡ ਤੱਕ ਪੂਰੀ ਆਉਂਦੀ ਆ, ਵੱਡੀ ਵੀ ਆਉਂਦੀ ਛੋਟੀ ਵੀ ਆਉਂਦੀ ਆ। ਦਾਦਾ ਜੀ ਵੀ ਜਾਣਦੇ ਆ ਸਭ ਕੁਛ? ਦਾਦੇ ਨੂੰ ਤੁਹਾਡੇ ਨੂੰ ਆਉਂਦਾ? ਦਾਦੇ ਨੇ ਝੂਠ ਬੋਲ ਕੇ 5ਵੀਂ ਕੀਤੀ, 5ਵੀਂ ਮੈਂ 8ਵੀਂ ਕੀਤੀ ਆ। ਦਾਦੇ ਨੂੰ ਸਾਇਨ ਕਰਨੇ ਮੈਂ ਸਿਖਾਇਆ। ਮੈਂ ਘਰੇ ਵਾਪਸ ਲੈ ਕੇ ਆ ਗਈ, ਮੈਂ ਕਿਹਾ ਨਾ ਗੁਲਾਬੋ ਦੀ ਦਾਦੀ ਦੇ ਹੁੰਦਿਆਂ ਅੰਗੂਠਾ ਨੀ ਲੱਗੂ, ਛੈਨ ਨੀ ਕਰ ਛੈਨ। ਅੱਛਾ ਫਿਰ ਤਾਂ ਹੁਣ ਗੂਗਲ ਵੀ ਸਿਖਾ ਦਿਓ ਦਾਦਾ ਜੀ ਨੂੰ। ਉਹਦੇ ਪੱਲੇ ਕਿੱਥੇ, ਉਹ ਤਾਂ ਪੀ ਕੇ ਪਿਆ ਰਹਿੰਦਾ, ਏਡੀ ਬਹੁ ਮਾਰਦਾ ਤੁਹਾਡਾ ਦਾਦਾ। ਹੋਰ ਕਿਆ, ਇੱਕ ਮਿੰਟ ਮੈਨੂੰ ਇੱਥੋਂ ਯਾਦ ਆਇਆ, ਇੱਕ ਬੋਤਲ ਲੱਗਦਾ ਘਰੇ ਵੀ ਪਈ ਆ, ਕਿਤੇ ਫੇਰ ਨਾ ਸ਼ੁਰੂ ਹੋ ਗਿਆ ਹੋਇਆ। ਮੈਂ ਮਾੜਾ ਤੁਹਾਡੇ ਦਾਦੇ ਨੂੰ ਵੇਖ ਕੇ ਆਈ, ਤੁਸੀਂ ਲੈ ਲਓ ਮਾੜਾ ਬ੍ਰੇਕ, ਮੇਰੇ ਤਾਂ ਵੀ ਔਖਾ ਹੀ ਆ। ਆਹ ਵਾਲਾ ਮੈਨੂੰ ਲੱਗਦਾ ਕਿ ਆਹ ਪਿਓਰ ਕੋਟਨ ਦਾ ਸੂਟ ਆ, ਆਹੀ ਠੀਕ ਰਹੂ ਮੈਨੂੰ ਤਾਂ। ਜੰਮ ਨਹੀਂ ਜਿਹਾ ਰੰਗ ਫਿੱਕਾ ਉੱਦਾਂ ਮਾੜਾ, ਉਵੇਂ ਸਲਵਾਰ ਦਾ ਕੱਪੜਾ ਠੀਕ ਆ ਇਹਦਾ, ਹੈ ਨਾ। ਆਹੀ ਸਮਾ ਲੈਂਦੀ ਹਾਂ, ਵਿਸਾਖੀ ਵਾਲੇ ਦਿਨ ਨੂੰ ਆਹੀ ਪਾ ਲੂੰਗੀ। ਨਾ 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 ਆਹ ਨਹੀਂ ਪਾਉਣਾ, ਮੈਂ ਤਾਂ ਪੂਰਾ ਪੀਲਾ ਪਾਊਂ। ਜੇ ਮੈਂ ਪੀਲੇ ਰੰਗ ਦਾ ਪੂਰਾ ਖੱਟੇ ਪੀਲੇ ਰੰਗ ਦਾ ਸੂਟ ਪਾਊਂ ਇਸ ਵਾਰੀ ਵਿਸਾਖੀ ਦੇ ਉੱਤੇ, ਤੁਸੀਂ ਆਉਣ ਤਾਂ ਦਿਓ, ਦੇਖਿਓ ਜਰਾ ਅਪ੍ਰੈਲ 'ਚ ਵਿਸਾਖੀ ਦੇ ਟਾਈਮ ਦੇ ਉੱਤੇ, ਮੈਂ ਤਾਂ ਪੂਰਾ ਪਿੰਡ ਨਾ ਤਰੀਫਾਂ ਕਰਦਾ ਵੀ ਲੈ ਸੂਟ ਪਾਉਂਦੀ ਹੈ ਤਾਂ ਗੁਲਾਬੋ ਦੀ ਦਾਦੀ ਪਾਉਂਦੀ ਹੁੰਦੀ ਆ। ਅਤੇ ਬਾਹਰ ਤੁਹਾਡਾ ਦਾਦਾ ਜਿਹੜਾ ਤਾਂ ਬਾਹਲਾ ਕੰਜੂਸ ਆ, ਇਹਨੂੰ ਤਾਂ ਜਿੰਨੀ ਮਰਜ਼ੀ ਵਾਰੀ ਕਹਿ ਦਿਓ, ਹੈ ਦੇਖਿਓ ਜੀ ਮੈਨੂੰ ਇੱਕ ਸੂਟ ਹੀ ਸਵਾ ਦਿਓ, ਵੀ ਲੈ ਤੈਨੂੰ ਮੈਂ ਸੂਟ ਸਵਾ ਕੇ ਦਿਆਂ, ਤੇਰੀ ਆ ਤੇਰੀ ਵੋ ਐਂ ਕਰਦਾ ਹੁੰਦਾ ਤੁਹਾਡਾ ਦਾਦਾ ਮੇਰੇ ਨਾਲ। ਫੋਨ ਆਇਆ ਬਈ ਅਗਲਾ। ਹੈਲੋ ਹੈਲੋ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੌਣ ਬੋਲਦਾ? ਮੈਂ ਇੱਕ ਤਾਂ ਦਿਮਾਗ ਇੱਦਾਂ ਹੋ ਗਿਆ ਨਾ ਮੇਰਾ। ਨਹੀਂ ਨਹੀਂ ਦਿਮਾਗ ਤੇਰਾ ਬਹੁਤ ਤੇਜ਼ ਆ ਭੈਣ। ਬਸ ਠੀਕ ਹੈ, ਤੁਹਾਡਾ ਦਾਦਾ ਵੀ ਐਂ ਕਹਿੰਦਾ ਹੁੰਦਾ, ਲੋਕਾਂ ਨੂੰ ਹੀ ਕਹਿੰਦੀ ਹੈ ਦਿਮਾਗ ਤੇਰਾ ਹੈ ਨਹੀਂ, ਉਹ ਐਡਾ ਦਿਮਾਗ ਤੇਰਾ, ਇੱਦਾਂ ਬੋਲਦਾ ਮੈਨੂੰ। ਨਹੀਂ ਨਹੀਂ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਨਾ ਤਾਂ ਕਰਕੇ। ਲੈ ਦੇਸੀ ਘੇ, ਮੈਂ ਤਾਂ ਗਲਾਸੀਆਂ ਭਰ ਭਰ ਪੀ ਜਾਂਦੀ ਸੀ ਲੱਸੀ, ਐਡੇ ਵੱਡੇ ਵੱਡੇ ਸਟੀਲ ਭਰ ਕੇ ਪੀਪੇ। ਹੋਰ ਕਿਆ, ਸਟੀਲ ਦੇ ਐਡੇ ਵੱਡੇ ਵੱਡੇ ਗਲਾਸ ਲੱਸੀ ਦੇ, ਮੈਂ ਤਾਂ ਬਹੁਤ ਖੁਰਾਕਾਂ ਖਾਧੀਆਂ। ਹੋ ਨਹੀਂ ਹੋ ਗਿਆ ਮਾੜਾ ਜਿਹਾ, ਅੱਜ ਕੱਲ੍ਹ ਨਾ ਆਹ ਮਿਲਾਵਟੀ ਆਉਂਦਾ ਸਾਰਾ ਕੁਛ, ਪੁੱਤ ਇੱਦਾਂ ਗੋਡੇ। ਫਿਰ ਵੀ ਤਕੜੀ ਹੈ, ਫਿਰ ਵੀ ਭੈਣ ਤਕੜੀ ਹੈ, ਜਿਹੜੀ ਮਸ਼ੀਨ ਡਾ ਕੇ ਬੈਠੀ ਸਾਡੇ ਤੋਂ ਤਾਂ ਸੂਈ 'ਚ ਧਾਗਾ ਨਹੀਂ ਪੈਂਦਾ ਇਸ ਟਾਈਮ। ਲੈ ਮੈਂ ਕਹੀ ਹਾਂ ਸੂਈ 'ਚ ਮੈਂ ਸੁਰਮਾ ਲੈਂਦੀ ਹੁੰਦੀ ਸੀਗੀ ਪਟਿਆਲੇ ਤੋਂ ਲੈ ਕੇ ਆਉਂਦੀ ਹੁੰਦੀ ਸੀ ਸੁਰਮਾ, ਸੁਰਮਾ ਲਿਆ ਨੇੜੇ ਪੈਂਦਾ ਪਟਿਆਲਾ ਤਾਂ ਨੇੜੇ ਪੈਂਦਾ ਸਾਨੂੰ। ਮੈਂ ਇੱਕ ਹੋਰ ਗੱਲ ਦੱਸਾਂ, ਮੈਂ ਤਾਂ ਆਪਣੀ ਐਬਰੋ ਵੀ ਨਹੀਂ ਕਾਲੀ ਹੋਏ ਚਿੱਟੀ ਹੋਣ ਦਿੱਤੀ, ਐਬਰੋ ਪੈਨਸਲ ਲਾ ਲੈਂਦੀ ਸਵੇਰੇ ਉੱਠਦੀ ਸਾਰ ਮੈਂ। ਹੋਰ ਕਿਆ, ਉਹ ਤੇ ਚੱਲ ਕੋਈ ਨਹੀਂ ਲਾਉਣੀ ਪੈਂਦੀ ਹੈ ਨਾ, ਵਾਲਾਂ ਦੀ ਕੋਈ ਗੱਲ ਨਹੀਂ। ਹਾਂ ਤੇ ਆ ਜਿਹੜਾ, ਮੇਰੀ ਗੱਲ ਸੁਣ, ਹਾਂ ਮੇਰੀ ਗੱਲ ਸੁਣ, ਹਾਂ ਸੂਟ ਵਈ ਆ ਪੀਲੇ ਰੰਗ ਦਾ ਸਵਾ ਵਸਾ ਰਹੀ ਹੈ ਨਾ। ਹਾਂ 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 ਪੀਲੇ ਰੰਗ ਦਾ ਆ ਮੈਂ ਸਵਾਣਾ ਪੀਲਾ, ਮੈਂ ਸੋਚਦੀ ਵੀ ਨਾ ਮੈਂ ਖੱਟਾ ਪੀਲਾ ਲੈ ਕੇ ਆਵਾਂ, ਮਾੜਾ ਕਢਾਈ ਕਢੂਈ ਵਾਲਾ ਲੈ ਕੇ ਆਵਾਂ, ਤੇ ਨਾਲ ਦੀ ਨਾਲ ਆਹ ਜਿਹੜਾ ਆਪਣਾ ਵਿਸਾਖੀ ਵਾਲਾ ਨਗਰ ਕੀਰਤਨ ਨਿਕਲਣਾ ਸਾਡੇ, ਵਿਸਾਖੀ ਦੀ ਪਰੇਡ ਨਿਕਲਣੀ ਇੱਥੇ ਨਿਊਯਾਰਕ ਆ ਜੀ। ਲੈ ਪੁੱਤ ਇੱਕ ਤਾਂ ਸੌਖੇ ਵੀਜ਼ੇ ਲੱਗਦੇ ਆ, ਮੈਨੂੰ ਤਾਂ ਸਾਰੀ ਉਮਰ ਲੰਘ ਗਈ, ਮੈਂ ਤਾਂ ਵੀਜ਼ਾ ਲਾਉਂਦੀ ਰਹਿ ਗਈ, ਉਹ ਮੈਨੂੰ ਐਲਸ ਨਹੀਂ ਪਾਸ ਹੋਈ ਮੇਰੇ ਤੋਂ ਪੁੱਤ, ਐਲਸ ਨਹੀਂ ਪਾਸ ਹੁੰਦੀ, 8ਵੀਂ ਕਰੀ ਹੋਈ ਆ ਉੱਦਾਂ ਮੈਂ ਐਲਸ ਨਹੀਂ ਪਾਸ ਹੋਈ, ਕਿਉਂਕਿ ਮੈਂ ਤਾਂ ਹਮੇਸ਼ਾ ਗੱਲ ਸੁਣ ਨਾਲੇ ਆ ਜਿਹੜੇ ਕੱਪੜੇ ਸੀਣ ਲਈ ਨਾ ਖਾਂ ਸੀ ਇੰਨੇ ਟੱਕਰ ਤੋਂ ਗੁਲਾਬ ਜਾ ਕੇ ਆਸਟ੍ਰੇਲੀਆ, ਉਹਨੂੰ ਕਹਿੰਦੀ ਤੇਰੇ ਲਈ ਕੋਈ ਲੋਅਰ ਲੈ ਆਉਂਦੀ। ਲੈ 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 ਮੈਂ ਨੀ, ਮੈਂ ਤਾਂ ਆਪਣੇ ਪੁਰਾਣੇ ਕੱਪੜੇ ਬੜੇ ਸਾਂਭ ਸਾਂਭ ਕੇ ਰੱਖਦੀ ਹੁੰਦੀ ਆ, 20-20 ਸਾਲ ਦੇ ਸੂਟ ਸਾਂਭੇ ਪਏ ਆ ਮੈਂ, ਕੋਈ ਗੱਲ ਹੈ? ਨਹੀਂ ਚਲ ਗੁਲਾਬੋ ਗਈ ਸੀ ਨਾ ਤੇ ਆਸਟ੍ਰੇਲੀਆ, ਉਹਨੂੰ ਕਹਿ ਲੈਂਦੀ ਦੋ ਕਲੈਮ ਤੇਰੇ ਲਈ ਲੈ ਕੇ ਆਈ ਹੈ। ਲੈ ਉਹ ਤਾਂ ਪਤਾ ਮੇਰੇ ਲਈ ਕਿਆ ਲੈ ਕੇ ਆਈ ਹੈ, ਨਵੇਂ ਦੰਦ, ਕੋਈ ਗੱਲ ਹੈ? ਮੇਰੀ ਗੁਲਾਬੋ ਕੋਈ ਆਈ ਥੋੜੀ ਆ, ਕੀ ਲੈ ਕੇ ਆਈ? ਦੰਦ, ਨਵੇਂ ਦੰਦ ਲੈ ਕੇ ਆਈ ਹੈ, ਉੱਥੋਂ ਬਣਾ ਕੇ ਸਾਇਜ਼ ਲੈ ਗਈ ਸੀ।
ਬਾਜ ਨੂੰ ਬੰਦ ਨੀ ਕਰਦੇ ਪੁੱਤ, ਦੇਖੀ ਬਬਲੂ ਪਹਿਲਾਂ ਸਮਝਾ ਤਿਆ ਕਰੋ, ਮੈਨੂੰ ਔਖਾ ਹੋ ਜਾਂਦਾ ਬੁੜੀ ਨੂੰ। ਹੈਲੋ, ਹਾਂਜੀ, ਮੈਂ ਕਿਹਾ ਪੁੱਤ ਟੀਵੀ ਦੀ ਆਵਾਜ਼ ਨੂੰ ਨਾ ਬੰਦ ਕਰਕੇ ਫੇਰ ਗੱਲ ਕਰੀਓ ਮੇਰੇ ਨਾਲ, ਜਮਾ ਇਹ ਬੰਦ ਕਰ ਦੋ। ਕੌਣ ਬੋਲਦੇ ਹੋ? ਮੈਂ ਕਿਹਾ ਕੱਲੇ ਕੱਲੇ ਨਾਲ ਲੱਸੀ ਪੀ ਲਿਓ, ਬਾਪੂ ਨੂੰ ਪਿਆ ਦਿਓ। ਆਹੋ, ਮੈਂ ਲੱਸੀ ਕਿੱਥੇ ਪੀਨੀ ਆ ਪੁੱਤ, ਮੈਂ ਤਾਂ ਨਾ ਗੁੜ ਵਾਲੀ ਚਾਹ ਦੀ ਸ਼ੌਕੀਨ ਆ। ਮੈਂ ਕਿਹਾ ਬਾਪੂ ਨੂੰ ਦਾਰੂ ਪਿਆ ਪਿਆ ਕੇ ਟੇਡਾ ਕਰ ਛੱਡੋ। ਉਹ ਤਾਂ ਪਹਿਲਾਂ ਹੀ ਬਹੁਤ ਟੇਡਾ, ਤੁਹਾਡਾ ਦਾਦਾ ਬਹੁਤ ਟੇਡਾ ਬੰਦਾ ਆ, ਐਡਾ ਕਸੂਤਾ ਬੰਦਾ, ਮੈਂ ਬਹੁਤ ਔਖੀ ਜਵਾਨੀ ਕੱਟੀ ਆ ਉਹਦੇ ਨਾਲ, ਬੁਢਾਪੇ ਦੀ ਤਾਂ ਗੱਲ ਹੀ ਛੱਡ ਦੋ। ਕਲੇਜਾ ਸੜ ਜਾਂਦਾ ਕਿਤੇ ਦਾਦੇ ਦਾ ਨਾਂ ਲੈਂਦੇ ਸਰ। ਤੈਨੂੰ ਪਤਾ ਲੱਗੂਗਾ ਸਾਰਾ ਟੱਬਰ ਡਰਦਾ ਤੇਰੇ ਦਾਦੇ ਤੋਂ। ਦੱਸ ਐਵੇਂ ਕੋਈ ਗੱਲ ਨੀ, ਆਏ ਦੇਖੇ ਮੈਨੂੰ ਕੁੱਟ ਕੁੱਟ ਕਟਾਊਗਾ, ਇਹ ਬੜਾ ਖਰਾਬ ਸੀ, ਨਵਾਂ ਸੀ ਨਾ, ਛੱਡ ਤਾ ਕੋਈ ਨਾ। ਅਗਲਾ ਫੋਨ ਹੈਲੋ ਹੈ ਨੀ, ਹਾਏ ਉਹਦਾ ਫੋਨ ਕੱਟ ਗਿਆ। ਕੋਈ ਗੱਲ ਨੀ, ਪਰ ਮੇਰੀ ਗੱਲ ਸੁਣੋ, ਮੈਂ ਤਾਂ ਅੱਜ ਆਈ ਕੋਈ ਹੋਰ ਗੱਲ ਕਰਨ ਸੀ, ਇਹ ਤਾਂ ਮੈਨੂੰ ਕਿਧਰੇ ਹੋਰ ਹੀ ਗੱਲਾਂ 'ਚ ਲਾ ਛੱਡਿਆ, ਐਵੇਂ ਮੇਰੇ ਦੁੱਖ ਛੇੜ ਦਿੱਤੇ। ਆ ਗੁੜ ਵਾਲੀ ਚਾਹ ਬੜੀ ਸਵਾਦ, ਨਾਲ ਨਾਲ ਪੀ ਲਾ, ਕਮਲ ਨੇ ਬਣਾਈ ਆ। ਆ ਗੱਲ ਕਿਆ ਹੈ ਕਿ ਨਾ, ਅੱਜ ਤਾਂ ਮੈਂ ਇਹ ਗੱਲ ਕਰਨ ਆਈ ਸੀ ਕਿ ਜਿਹੜੀਆਂ ਪੁਰਾਣੀਆਂ ਹੁੰਦੀਆਂ ਸੀਗੀਆਂ ਬੀਬੀਆਂ, ਜਨਾਨੀਆਂ, ਤੀਵੀਆਂ, ਘਰ 'ਚ ਰਹਿਣ ਵਾਲੀਆਂ ਪੁਰਾਣੀਆਂ ਕੁੜੀਆਂ, ਪਹਿਲੀ ਗੱਲ ਤਾਂ ਸਿਰ 'ਤੇ ਚੁੰਨੀ ਨਹੀਂ ਸੀ ਲਾਉਂਦੀਆਂ ਹੁੰਦੀਆਂ, ਹੈ। ਦੂਜੀ ਗੱਲ, ਘਰੋਂ ਇਜਾਜ਼ਤ ਲੈ ਕੇ ਅਸੀਂ ਜਾਂਦੀਆਂ ਹੁੰਦੀਆਂ ਕਿ ਨਾ ਬੀਬੀ, ਅਸੀਂ ਕਿਤੇ ਨਾ 5 ਮਿੰਟ ਸਹੇਲੀ ਦੇ ਕਦੇ ਕੋਈ ਕਾਪੀ ਲੈਣ ਜਾਣਾ, ਕਾਪੀ ਫੜਾਉਣ ਜਾਣਾ, ਜਾ ਆਈਏ, ਹਾਂ ਕਹਿ ਕੇ ਜਾਂਦੀਆਂ ਸੀ। ਅੱਜ ਕੱਲ੍ਹ ਵਾਲੀਆਂ ਤਾਂ ਪਤਾ ਹੀ ਨਹੀਂ ਲੱਗਦਾ, ਫੋਨ ਕਰਦੇ ਰਹਿ ਜਾਂਦੇ ਆ, ਪਤਾ ਨਹੀਂ ਕਿੱਥੇ ਚੱਲ ਜਾਂਦੀਆਂ ਨੇ, ਜਮਾਂ ਸਮਝ ਨਹੀਂ ਆਉਂਦਾ। ਘਰਦਿਆਂ ਤੋਂ ਤਾਂ ਇਜਾਜ਼ਤ ਲੈਣ ਤਾਂ ਜ਼ਰੂਰੀ ਹੁੰਦਾ ਆ। ਦੂਜੀ ਗੱਲ ਇੱਕ ਹੋਰ ਆ ਕਿ ਨਾ, ਨਾਲ ਦੀ ਨਾਲ ਜਿਹੜੇ ਅੱਜ ਕੱਲ੍ਹ ਦੀ ਪਨੀਰੀ ਆ, ਅੱਜ ਕੱਲ੍ਹ ਦੇ ਲੋਕ ਨੇ, ਅੱਜ ਕੱਲ੍ਹ ਦੀਆਂ ਜਨਾਨੀਆਂ ਕੀ ਬੰਦੇ ਕੀ ਸਾਰੇ, ਉਹਨਾਂ ਕੋਲ ਟਾਈਮ ਵੀ ਕਿੱਥੇ ਆ, ਕਿੱਥੇ ਆ ਟਾਈਮ? ਜਿੱਦਾਂ ਮੇਰੀ ਗੁਲਾਬੋ ਕੋਲ ਟਾਈਮ ਨਹੀਂ, ਉੱਦਾਂ ਉਹਨਾਂ ਕੋਲ ਟਾਈਮ ਨਹੀਂ, ਪਰ ਫਿਰ ਵੀ ਥੋੜ੍ਹਾ ਬਹੁਤ ਟਾਈਮ ਕੱਢ ਕੇ ਨਾ ਪਰਿਵਾਰ ਨਾਲ ਰਲ ਕੇ ਜ਼ਰੂਰ ਬੈਠਿਆ ਕਰੋ। ਮੈਂ ਵੀ ਦੇਖ ਲਓ ਹੁਣੇ ਇੱਥੇ ਬੈਠੀ ਹਾਂ, ਆ ਪ੍ਰੋਗਰਾਮ ਖਤਮ ਹੋਣ ਦੀ ਦੇਰ ਹੈ, ਇਕੱਠੇ ਬਹਿ ਕੇ ਸਾਰਿਆਂ ਨਾਲ ਡਿਨਰ ਕਰੂੰਗੀ ਮੈਂ, ਅੱਜ ਨਾਲੇ ਬਣਾਇਆ ਵੀ ਅਸੀਂ, ਬਸ ਹੁਣੇ ਹੀ ਖਾਣਾ ਸ਼ੁਰੂ ਕੀਤਾ, ਉਹ ਤਾਂ ਸਾਰੀ ਜਵਾਨੀ ਨਹੀਂ ਖਾਧਾ, ਮੈਨੂੰ ਭੁੱਖ ਲੱਗ ਗਈ, ਅਤੇ ਮੈਂ ਨਾ ਤੁਹਾਡੇ ਨਾਲ ਹੁਣ ਜਿਹੜਾ ਕੱਲ੍ਹ ਆ ਕੇ ਗੱਲ ਕਰੂੰਗੀ, ਜੇ ਮੈਂ ਨਾ ਆਈ ਕੋਈ ਹੋਰ ਆਜੂ, ਪਰ ਆਊ ਕੌਣ, ਆ ਤਾਂ ਕੱਲ੍ਹ ਹੀ ਪਤਾ ਲੱਗੂ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪੁੱਤ ਸਤਿ ਸ਼੍ਰੀ ਅਕਾਲ, ਇਹ ਗੁਲਾਬਾਂ ਦੀ ਮਾਂ ਰੋਟੀਆਂ ਲਾ ਲਾ।